ਮੈਨੂੰ ਭਰਾ ਉਹ ਭਰਾ ਹੀ ਲਾ ਲਓ ਬਾਹਰ ਨਿਕਲ, ਹਾਂਜੀ ਕਹਿੰਦਾ ਯਾਰ ਤੈਨੂੰ ਇੱਕ ਗੱਲ ਕਹਾਂ, ਗੁੱਸਾ ਨਾ ਕਰੀ। ਮੈਂ ਕਿਹਾ ਹਾਂ ਬਾਈ ਦੱਸ। ਕਹਿੰਦਾ ਯਾਰ ਜਾਂ ਮੁੱਛ ਦਾੜੀ ਰੱਖ ਲੈ ਅੱਛਾ ਜਾਂ ਕੁੱਡੀ ਖੇਡ ਨਹੀਂ ਛੱਡ ਦੇ। ਕਿਹਾ ਤੂੰ ਤੂੰ ਮੈਂ ਪਿੰਡ ਵਾਲਿਆਂ ਨਾਲ ਥੋੜ੍ਹਾ ਗਲੀ ਵਾਲਿਆਂ ਨਾਲ ਖੇਡਣੀ ਸ਼ੁਰੂ ਕਰਤੀ, ਮੇਰੇ ਘਰ ਵਾਲਿਆਂ ਦੇ ਬੜਾ ਰੁਕਣਾ ਵਾਲ ਸਾਹਿਬ ਤੇ ਸਹੀ ਮਾਰਦੇ ਵੀ ਸਹੀ ਸੀ ਕਿ ਖੇਡਣ ਨਹੀਂ ਜਾਣਾ ਜੀ। ਤੂੰ। ਤੁਹਾਨੂੰ ਹਕੀਕਤ ਗੱਲ ਦੱਸਾਂ, ਅਸੀਂ ਬੜੇ ਮਾੜੇ ਹਾਲਾਤ ਦੇਖੇ ਆ। ਕਈ ਪਲੇਅਰਾਂ ਦਾ ਜੀ ਸੁਣਨੇ ਆ ਕਿ ਜਿਨ੍ਹਾਂ ਦੇ ਬਹੁਤੇ ਮਾੜੇ ਹਾਲਾਤ ਸੀ, ਅਸੀਂ ਵੀ ਉਹਨਾਂ 'ਚੋਂ ਹਾਂ ਜਿਨ੍ਹਾਂ ਦੇ ਬਹੁਤ ਬਹੁਤ ਜ਼ਿਆਦਾ ਮਾੜੇ ਜ਼ਿਆਦਾ। ਹਾਲਾਤ। ਅਸਲਾਮ ਵਾਲੇਕੁਮ ਨਾਜ਼ਰੀਨ, ਮੈਂ ਤੁਹਾਡਾ ਮੇਜ਼ਬਾਨ ਆਬਦ ਇਕਬਾਲ ਤੇ ਤੁਸੀਂ ਦੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਕਬੱਡੀ ਦੇ ਸਟਾਰ ਤੇ। ਦੋਸਤੋ ਅੱਜ ਜਿਹੜੇ ਸਾਡੇ ਨਾਲ ਸਟਾਰ ਮੌਜੂਦ ਆ, ਛੋਟਾ ਛੰਮਾ ਸਾਡੇ ਨਾਲ ਮੌਜੂਦ ਆ ਜੀ, ਅੱਜ ਅਸੀਂ ਇਹਨਾਂ ਦੇ ਪਿੰਡ ਆਏ ਹਾਂ ਅਤੇ ਅੱਜ ਵੀਰ ਦੇ ਨਾਲ ਇਹਨਾਂ ਦੀ ਜ਼ਿੰਦਗੀ ਦੇ ਬਾਰੇ, ਇਹਨਾਂ ਦੀ ਕਬੱਡੀ ਦੇ ਬਾਰੇ ਥੋੜ੍ਹੀ ਜਿਹੀ ਗੁਫ਼ਤਗੂ ਕਰਾਂਗੇ। ਅੱਜ ਅਸੀਂ ਉਹ ਤੁਹਾਡੇ ਨਾਲ ਯਾਨੀ ਕਿ ਇਹਨਾਂ ਨਾਲ ਉਹ ਗੁਫ਼ਤਗੂ ਕਰਾਂਗੇ ਜਿਹਦੇ ਬਾਰੇ ਤੁਹਾਨੂੰ ਦੋਸਤਾਂ ਨੂੰ ਵੀ ਇਲਮ ਨਹੀਂ, ਤਾਂ ਕਿ ਇਹਨਾਂ ਦੀ ਜ਼ਿੰਦਗੀ ਦੇ ਬਾਰੇ ਪਤਾ ਚੱਲ ਸਕੇ, ਇਹਨਾਂ ਦੇ ਬਾਰੇ ਪਤਾ ਚੱਲ ਸਕੇ ਕਿਸ ਤਰ੍ਹਾਂ ਕਬੱਡੀ ਦੇ ਚਾਹੁੰਦੇ ਆ, ਕਿਸ ਤਰ੍ਹਾਂ ਇਹਨਾਂ ਨੂੰ ਸ਼ੌਕ ਪੈਦਾ ਹੁੰਦਾ, ਕੀ ਘਰੇਲੂ ਹਾਲਾਤ ਦੇ ਨਾਲ ਜਾਂ ਕਿਸ ਤਰ੍ਹਾਂ ਸਾਡੇ ਜਿਹੜੇ ਪਲੇਅਰ ਆ ਆਪਣੀ ਮਿਹਨਤ ਕਰਕੇ ਜਿਹੜਾ ਵਾ ਇਸ ਮੁਲਕ ਦਾ ਨਾਮ ਰੋਸ਼ਨ ਕਰਦੇ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਭਾਅ ਜੀ। ਭਾਈ ਸਭ ਤੋਂ ਪਹਿਲੇ ਤਾਂ ਮਸ਼ਕੂਰ ਹਾਂ ਤੁਹਾਡੇ ਕਿ ਤੁਸੀਂ ਸਾਨੂੰ ਟਾਈਮ ਦਿੱਤਾ। ਅੱਛਾ ਇਸ ਟਾਈਮ ਕਿੰਨੀ ਉਮਰ ਆ ਤੁਹਾਡੀ? ਭਾਅ ਜੀ ਮੇਰੀ ਉਮਰ ਜਿਹੜੀ ਹੈ 20 ਸਾਲ। 20 ਸਾਲ? ਹਾਂਜੀ। ਅਤੇ ਕਿੰਨੀ ਉਮਰ ਤੋਂ ਤੁਸੀਂ ਯਾਨੀ ਕਿ ਕਬੱਡੀ ਸ਼ੁਰੂ ਕੀਤੀ ਸੀ? ਭਾਅ ਜੀ ਉਦੋਂ ਮੇਰੀ ਉਮਰ ਹੋਣੀ ਹੈ ਕੋਈ 14-15 ਸਾਲ। ਸਹੀ। ਅੱਛਾ ਤੁਹਾਡਾ ਲਾਈਫ ਸਟਾਈਲ ਜਿਹੜਾ ਉਹ ਮੈਨੂੰ ਇੱਕ ਯਾਨੀ ਕਿ ਇੱਕ ਸ਼ਹਿਰੀਆਂ ਤਰ੍ਹਾਂ ਦਾ ਲੱਗ ਰਿਹਾ, ਲੇਕਿਨ ਤੁਸੀਂ ਇੱਕ ਚੱਕ ਦੇ 'ਚ ਰਹਿੰਦੇ ਹੋ, ਇਹਦੇ 'ਚ ਕੀ ਯਾਨੀ ਕਿ ਹਕੀਕਤ ਆ? ਭਾਅ ਜੀ ਇਹਦੇ 'ਚ ਇਹ ਹੈ ਕਿ ਅਸੀਂ ਥੋੜ੍ਹਾ ਜਿਹਾ ਨਾ ਪਹਿਲੇ ਕਰਾਚੀ ਰਹਿੰਦੇ ਸੀ, ਕਰਾਚੀਓਂ ਆਏ ਹਾਂ ਅਤੇ ਵਾਲਦਿਆਂ ਦਾ ਥੋੜ੍ਹਾ ਥੋੜ੍ਹਾ ਜਿਹਾ ਨਾ ਹਿਸਾਬ ਕਿਤਾਬ ਸੀ ਕਿ ਅਲੈਦਾ ਥੋੜ੍ਹਾ ਸਾਫ਼ ਸੁਥਰਾ ਰਹਿਣ ਦਾ, ਜੇ ਉਹ ਬੜਾ ਖਿਆਲ ਰੱਖਦੇ, ਪਰ ਅਸੀਂ ਅਜੇ ਉੱਦਾਂ ਰਹਿੰਦੇ ਨਹੀਂ ਜਿੱਦਾਂ ਘਰ 'ਤੇ ਰੱਖਦੇ ਆ। ਮੈਂ ਕੋਸ਼ਿਸ਼ ਹੁੰਦੀ ਕਿ ਆਪਣੇ ਵੱਲੋਂ ਸਾਫ਼ ਸੁਥਰੇ ਰਹੀਏ, ਕਿਉਂਕਿ ਜਿਹੜਾ ਸਾਫ਼ ਸੁਥਰਾ ਰਹਿੰਦਾ ਇਨਸਾਨ ਉਹਦੀ ਸਿਹਤ ਵੀ ਠੀਕ ਅਤੇ ਆਪ ਵੀ ਸਾਫ਼। ਫਿਰ ਇਹ ਇੱਕ ਨਿਫਸੇ ਮਾਂ ਨੇ ਸਫਾਈ ਸਭ ਨਾਲੋਂ ਪਹਿਲੇ, ਤਾਂ ਕਰਕੇ ਥੋੜ੍ਹਾ ਖਿਆਲ ਰੱਖੀਦਾ। ਇਹ ਦੱਸੋ ਵੀ ਕਿਸ ਤਰ੍ਹਾਂ ਯਾਨੀ ਕਿ ਤੁਸੀਂ ਕਬੱਡੀ ਦੇ ਚਾਹੁੰਦੇ ਹੋ, ਕਿਸ ਤਰ੍ਹਾਂ ਸ਼ੌਕ ਪੈਦਾ ਹੋਇਆ? ਭਾਅ ਜੀ ਇਹਦਾ ਇਹ ਸੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਮੈਚ ਸੀ ਅਤੇ ਵਾਲ ਸਾਹਿਬ ਉੱਥੇ ਮੈਨੂੰ ਨਾਲ ਲੈ ਗਏ, ਉਹ ਵੀ ਜ਼ਿੱਦ ਨਾਲ ਲੈ ਕੇ ਗਏ। ਜਦੋਂ ਮੈਂ ਉਹ ਮੈਚ ਜਾ ਕੇ ਵੇਖਿਆ ਤਾਂ ਐਵੇਂ ਸ਼ੌਕ ਪੈ ਗਿਆ, ਇੱਧਰ ਜ਼ਿਆਦਾ ਲੋਕ ਕਬੱਡੀ ਖੇਡਦੇ ਸੀ ਅਤੇ ਉਹ ਫਿਰ ਜਦੋਂ ਮੈਂ ਉਹ ਮੈਚ ਖੇਡਿਆ ਉਹ ਵੇਖਿਆ ਤਾਂ ਉੱਥੋਂ ਮੈਂ ਪਿੰਡ ਵਾਲਿਆਂ ਨਾਲ ਥੋੜ੍ਹਾ ਗਲੀ ਵਾਲਿਆਂ ਨਾਲ ਖੇਡਣੀ ਸ਼ੁਰੂ ਕਰਤੀ। ਮੇਰੇ ਘਰ ਵਾਲਿਆਂ ਦੇ ਬੜਾ ਰੁਕਣਾ ਵਾਲ ਸਾਹਿਬ ਤੇ ਮਾਰਦੇ ਵੀ ਸੀ ਕਿ ਖੇਡਣ ਨਹੀਂ ਜਾਣਾ ਤੂੰ ਉੱਥੇ, ਪਰ ਜਦੋਂ ਕਿਤੇ ਅੱਗੇ ਪਿੱਛੇ ਹੁੰਦਾ ਸੀ ਮੈਂ ਆਪਣੀ ਅੰਮੀ ਨੂੰ ਮਨਾਉਂਦਾ ਸੀ ਕਿ ਮੈਨੂੰ ਜਾ ਲੈਣ ਦਿਓ, ਮੈਂ ਫਿਰ ਆ ਕੇ ਪੜ੍ਹਾਂਗਾ ਵੀ, ਸਕੂਲੇ ਪੜ੍ਹਦਾ ਹਾਂ, ਪਰ ਏਡਾ ਲਾਇਕ ਉਹ ਨਹੀਂ ਹਾਂ ਪੜ੍ਹਨ ਦੇ ਵਿੱਚ, ਜ਼ਿਆਦਾ ਗੇਮਾਂ ਲਈ ਸੀ। ਉੱਥੋਂ ਫਿਰ ਸ਼ੌਕ ਪਿਆ ਅਤੇ ਗੇਮ ਨੂੰ ਫਿਰ ਬਸ ਜਾਣ ਲੱਗ ਪਿਆ। ਫਿਰ ਇੱਕ ਮੈਚ ਖੇਡਿਆ ਉੱਥੇ ਨਾ, ਮੇਰੇ ਵਾਲਦ ਨੂੰ ਇੱਕ ਬੰਦੇ ਦੱਸਿਆ ਤੇਰਾ ਮੁੰਡਾ ਚੰਗਾ ਖੇਡਦਾ ਇਹਨੂੰ ਜਾਣ ਦਿਆ ਕਰ, ਫਿਰ ਉੱਥੋਂ ਵਾਲਦ ਨੇ ਕਿਹਾ ਚੱਲ ਜਾ। ਹਾਂਜੀ ਜਾ। ਅੱਛਾ ਕਿੰਨੀ ਹੈ ਤਾਲੀਮ ਆਪਣੀ ਯਾਨੀ ਕਿ ਕੀਤੀ? ਜੀ ਉੱਦਾਂ ਤਾਂ ਮੈਂ ਮੈਟ੍ਰਿਕ ਕੀਤੀ ਪਰ ਮੈਟ੍ਰਿਕ 'ਚ ਸੈਪਲੀ ਪਾਸ ਨਹੀਂ ਹੋਈ। ਹਾਂਜੀ ਅਤੇ ਉਹ ਫਿਰ ਮੇਰਾ ਗੇਮ ਵੱਲ ਸੀ ਅੰਡਰ ਮੈਟ੍ਰਿਕ, ਮੈਂ ਆਰਮੀ 'ਚ ਭਰਤੀ ਹੋਇਆ, ਟਰਾਇਲ ਮੈਂ ਦਿੱਤੇ। ਟਰਾਇਲਾਂ 'ਤੇ ਜਦੋਂ ਮੈਂ ਗਿਆ 300 ਬੰਦਾ ਸੀ ਸਾਰੇ ਟਰਾਇਲਾਂ ਦੇ ਵਿੱਚ, ਅਤੇ ਅੱਲਾ ਦਾ ਅਲਹਮਦੁਲਿਲਾ ਸ਼ੁਕਰ ਹੈ ਕਿ ਜਿਹੜੇ ਮੈਨੂੰ ਨਾਲ ਆ ਵੇਖਣ ਵਾਲੇ ਵੀ ਆ, ਜਿਹੜੇ ਵਿੰਦੇ ਵੀ ਆ ਪਲੇਅਰ, ਸਭ ਨੂੰ ਪਹਿਲੇ ਵਾਹਦ ਬੰਦਾ ਮੈਂ ਸਾਂ ਜਿਹੜਾ ਸਭ ਨੂੰ ਪਹਿਲੇ ਸਿਲੈਕਟ ਹੋਇਆ ਸਾਂ। ਕਿਸ ਤਰ੍ਹਾਂ ਯਾਨੀ ਕਿ ਆਪਣੇ ਹਾਲਾਤ ਗੁਜ਼ਰੇ ਜਿਸ ਟਾਈਮ ਕਬੱਡੀ ਤੁਸੀਂ ਸ਼ੁਰੂ ਕੀਤੀ ਆ, ਕਿਆ ਸ਼ੁਰੂ ਤੋਂ ਹੀ ਸਟਰੋਂਗ ਸੀਗੇ ਜਾਂ ਮੁਸ਼ਕਲ ਹਾਲਾਤ ਦੇਖੇ? ਭਾਅ ਜੀ ਤੁਹਾਨੂੰ ਹਕੀਕਤ ਗੱਲ ਦੱਸਾਂ, ਅਸੀਂ ਬੜੇ ਮਾੜੇ ਹਾਲਾਤ ਦੇਖੇ ਆ। ਕਈ ਪਲੇਅਰਾਂ ਦਾ ਜੀ ਸੁਣਨੇ ਆ ਕਿ ਜਿਨ੍ਹਾਂ ਦੇ ਬਹੁਤੇ ਮਾੜੇ ਹਾਲਾਤ ਸੀ, ਅਸੀਂ ਵੀ ਉਹਨਾਂ 'ਚੋਂ ਹਾਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ। ਸਾਡਾ ਹੁਣ ਤਾਂ ਚਲੋ ਘਰ ਬੜਾ ਆਲੀਸ਼ਾਨ ਲੱਗਦਾ, ਠੀਕ ਠਾਕ। ਸਾਡੇ ਇੱਕ ਟਾਈਮ ਸੀ ਕਿ ਵਿਹੜੇ ਦੇ ਵਿੱਚ ਟੋਇਆ ਵੱਜਾ ਸੀ, ਸਾਡੇ ਕੋਲ ਛੱਤਾਂ ਲਿਪਣ ਜੋਗੀ ਮਿੱਟੀ ਵੀ ਨਹੀਂ ਲਈ ਜਾਂਦੀ, ਪਰ ਸ਼ੁਕਰ ਅਲਹਮਦੁਲਿਲਾ ਫਿਰ ਆਹਿਸਤਾ ਆਹਿਸਤਾ ਟਾਈਮ ਚੇਂਜ ਹੋਇਆ, ਮੈਂ ਭਰਤੀ ਹੋਇਆ, ਅੱਗੋਂ ਮੈਚ ਮੂਚ ਬੜੇ ਸੀ, ਫਿਰ ਹਾਲਾਤ ਆਹਿਸਤਾ ਸਭ ਬੜੇ, ਹਾਂ ਪਤਾ ਹੀ ਨਹੀਂ ਲੱਗਾ, ਅੱਲਾਹ ਪਾਕ ਨੇ ਹਰ ਸ਼ਾਇਦ ਦੇ ਦਿੱਤੀ। ਫਿਰ ਹੁਣ ਹਰ ਸ਼ੌਕ ਪੂਰਾ ਹੁੰਦਾ, ਖੁਰਾਕ ਹੁਣ ਮਾਸ਼ਾਅੱਲਾ ਚੰਗੀ ਲੱਭਦੀ। ਤੁਸੀਂ ਯਕੀਨ ਨਹੀਂ ਮੰਨਣਾ ਕਿ ਅੱਧੇ ਕਿਲੋ ਦੁੱਧ 'ਤੇ ਮੈਂ ਕੁੱਡੀ ਖੇਡਦਾ ਰਿਹਾ ਸਿਰਫ, ਉਹ ਵੀ ਬੜੀ ਮੁਸ਼ਕਲ ਅੱਬੂ ਲੈ ਕੇ ਦਿੰਦਾ ਸੀ, ਬੜੀ ਮੁਸ਼ਕਲ। ਅੱਛਾ ਕੀ ਵਜ੍ਹਾ ਬਣੀ ਕਰਾਚੀ ਤੋਂ ਇੱਥੇ ਮੂਵ ਕਰਨ ਦੀ? ਕਰਾਚੀ ਤੋਂ ਇੱਦਾਂ ਕਿ ਪਹਿਲੇ ਵਾਲ ਸਾਹਿਬ ਇੱਥੇ ਰਹਿੰਦੇ ਸੀ, ਇੱਥੇ ਉਹਨਾਂ ਦਾ ਕੋਈ ਝਗੜਾ ਬਣ ਗਿਆ ਅਤੇ ਸਾਨੂੰ ਇੱਥੋਂ ਫਿਰ ਕਰਾਚੀ ਲੈ ਕੇ ਜਾਣਾ ਪਿਆ, ਪਰ ਅਸੀਂ ਉਦੋਂ ਛੋਟੇ ਸੀ ਜਦੋਂ ਚਲੇ ਗਏ। ਉੱਥੋਂ ਫਿਰ ਜੇ ਹਾਲਾਤ ਇੱਦਾਂ ਦੇ ਸੁਲਾਹ ਹੋ ਗਈ, ਅਸੀਂ ਵਾਪਸ ਆ ਗਏ, ਪਰ ਬਾਬਾ ਵਾਲ ਸਾਹਿਬ ਦਾ ਇੱਥੇ ਆ ਕੇ ਕੋਈ ਕਾਰੋਬਾਰ ਨਹੀਂ ਸੈੱਟ ਹੋਇਆ, ਫਿਰ ਉਹ ਹਾਲਾਤ ਜ਼ਿਆਦਾ ਡਾਊਨ ਟੂ ਡਾਊਨ ਨਹੀਂ ਹੁੰਦੇ ਗਏ, ਸਾਡੇ ਵਿੱਡਾ ਨਹੀਂ ਸੀ ਸਾਹਿਬ। ਫਿਰ ਇਹ ਦੱਸੋ ਵੀ ਕਿਸ ਫੈਮਿਲੀ ਦੇ ਨਾਲ ਯਾਨੀ ਕਿ ਕੌਮ ਦੇ ਨਾਲ ਕਿਹੜੀ ਨਾਲ ਤਲਕ ਰੱਖਦੇ ਹੋ? ਸਾਡੀ ਆਪਣੀ ਬਰਾਦਰੀ ਹੰਜਰਾ ਜੱਟ। ਹੰਜਰਾ ਸਹੀ। ਹਾਂਜੀ ਕੌਮ ਜੱਟ ਆ ਸਾਡੀ, ਅਤੇ ਪਿੰਡ ਦੇ ਵਿੱਚ ਦੋ ਹੀ ਬਰਾਦਰੀਆਂ, ਹੰਜਰਾ ਜੱਟ ਅਤੇ ਰਾਮ ਜੱਟ। ਠੀਕ। ਅਤੇ ਘਰ ਦੇ 'ਚ ਯਾਨੀ ਕਿ ਪੂਰੇ ਖਾਨਦਾਨ 'ਚ ਕੋਈ ਹੋਰ ਵੀ ਬੰਦਾ ਕਬੱਡੀ ਖੇਡਦਾ ਜਾਂ ਨਹੀਂ? ਮੇਰੀ ਬਰਾਦਰੀ 'ਚ ਨਾ ਤਾਂ ਮੇਰੇ ਤੋਂ ਇਲਾਵਾ ਕੋਈ ਕੌਡੀ ਖੇਡਦਾ ਸਹੀ ਆਪਣਿਆਂ 'ਚ, ਅਤੇ ਨਾ ਕੋਈ ਬੰਦਾ ਫੌਜੀ। ਸਹੀ। ਇੱਕ ਮੈਂ ਹੀ ਹਾਂ ਜਿਹੜਾ ਇੱਕ ਪਲੇਅਰ ਹਾਂ ਕਬੱਡੀ।
ਮੇਰੇ ਤਿੰਨ ਛੋਟੇ ਭਰਾ ਨੇ ਤੇ ਤਿੰਨੇ ਮਾਸ਼ਾਅੱਲਾ ਮੇਰੇ ਤੋਂ ਵੀ ਤਗੜੀ ਕੋਡੀ ਖੇਡਦੇ ਨੇ। ਅੱਛਾ, ਉਹਨਾਂ ਨੂੰ ਯਾਨੀ ਕਿ ਲਗਾ ਦਿੱਤਾ। ਹਾਂਜੀ, ਮੈਂ ਲਾ ਲਓ ਕਿ ਉਹ ਪਲੇਅਰ ਆ ਕਿ ਜਿਹਨੂੰ ਤੁਸੀਂ ਬਹੁਤ ਘੱਟ ਵੇਖਿਆ ਹੋਣਾ। ਸਹੀ, ਪਰ ਮੇਰੀ ਫੈਨ ਫੋਲੋਇੰਗ ਇਦਾਂ ਹੈ ਕਿ ਮੈਂ ਆਪਣੇ ਵੀਰਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨਾਲ ਮੈਂ ਗੇਮ ਕੀਤੀ ਨਾ, ਕਿਤੇ ਕਿਤੇ ਖੇਡਿਆ ਮੈਂ ਮੈਚ। ਮੈਂ ਜ਼ਿਆਦਾ ਮੈਚ ਆਪ ਨਹੀਂ ਖੇਡਦਾ ਖੁਦ, ਕੁਛ ਮੈਚ ਖੇਡਣਾ, ਪਰ ਜਿੰਨੇ ਮੈਚ ਮੈਂ ਖੇਡੇ ਨੇ ਉਹ ਸਾਰੇ ਲਾ ਲਓ ਕਿ ਜਿਵੇਂ ਏ ਟੂ ਜ਼ੈਡ ਓਕੇ ਨੇ। ਜਿਹੜੇ ਮੇਰੇ ਜਾਣਨ ਵਾਲੇ ਨੇ, ਮੈਂ ਜਿਹੜਾ ਕੋਈ ਮੈਚ ਖੇਡਦਾ ਹੁੰਦਾ, ਹਾਂ ਮੇਰਾ ਸਾਥ ਮੈਨੂੰ ਗਾਲਾਂ ਇਸ ਗੱਲ ਤੋਂ ਕੱਢਦਾ ਹੁੰਦਾ, ਮੈਂ ਮੈਚ ਖੇਡ ਕੇ ਬਾਹਰ ਹੁੰਦਾ, ਅਗਰ ਮਾੜਾ ਵੀ ਹੈ ਮੇਰੇ ਕੋਲ ਲੋਕ ਬੜਾ ਨੰਬਰ ਮੰਗਦੇ ਹੁੰਦੇ ਆ ਯਾਰ, ਬਾਈ ਆਪਣਾ ਨੰਬਰ ਦੇ ਦੇ, ਤੇਰਾ ਸਟਾਈਲ ਬੜਾ ਕੋਡੀ ਖੇਡਣ ਦਾ। ਕਈ ਮੈਚਾਂ 'ਤੇ ਤਾਂ ਇੱਕ ਮੈਚ ਸੀ, ਮੇਰੇ ਵਾਲਦ ਸਾਹਿਬ ਮੇਰੇ ਨਾਲ ਗਏ ਸੀ, ਉਹਨਾਂ ਨੂੰ ਬੜਾ ਸ਼ੌਕ ਸੀ ਕਬੱਡੀ ਦਾ। ਮੈਂ ਮੈਚ ਖੇਡ ਕੇ ਬਾਹਰ ਨਿਕਲਿਆ, ਇੱਕ ਬਾਈ ਇੱਕ ਮੈਨੂੰ ਭਰਾ ਉਹ ਭਰਾ ਹੀ ਲਾ ਲਓ ਬਾਹਰ ਨਿਕਲ, ਕਹਿੰਦਾ ਯਾਰ ਤੈਨੂੰ ਇੱਕ ਗੱਲ ਕਾਂ, ਗੁੱਸਾ ਨਾ ਕਰੀ। ਮੈਂ ਕਿਹਾ ਹਾਂ ਬਾਈ ਦੱਸ। ਕਹਿੰਦਾ ਯਾਰ ਜਾਂ ਮੁੱਛ ਦਾੜੀ ਰੱਖ ਲੈ ਜਾਂ ਕੋਡੀ ਖੇਡ ਨਹੀਂ ਛੱਡਦੇ। ਕਿਹਾ ਨਹੀਂ ਨਹੀਂ ਰੱਖ ਲੈਂਦੇ ਹਾਂ। ਫਿਰ ਮੈਂ ਸਟਾਈਲ ਸੀ ਨਾ ਇੱਦਾਂ ਦਾ, ਥੋੜ੍ਹਾ ਸ਼ਹਿਰੀ ਮੋਰ ਗੇਮ ਹੋਰ ਸੀ। ਬੜਾ ਸ਼ੁਕਰ ਅਲਹਮਦੁਲਿਲਾ ਬੜੀ ਸਪੋਰਟ ਮਿਲੀ, ਹਾਲਾਤ ਵੀ ਬੜੇ ਟਾਈਟ ਹੋਏ, ਫਿਰ ਗੇਮ ਨਾਲ ਸਟਰੋਂਗ ਹੋ ਗਏ ਹਾਲਾਤ ਚੇਂਜ। ਅਤੇ ਉਸਤਾਦ ਆਪਣੇ ਯਾਨੀ ਕਿ ਕਿਹੜੇ, ਜਿਨ੍ਹਾਂ ਦੇ ਕੋਲੋਂ ਸ਼ੁਰੂਆਤ ਆਪਾਂ ਕੀਤੀ? ਜੀ ਮੇਰੇ ਜੀ ਉਸਤਾਦ ਜ਼ੁਲਫਕਾਰ ਪਿੰਡ ਦੇ ਨੇ, ਉਹਨਾਂ ਦਾ ਲਾ ਲਓ ਕਿ ਇੱਕ ਬਾਪ ਜੀ, ਇੱਕ ਤੇ ਮੇਰੇ ਵਾਲਦ ਸਕੇ ਆ ਨਾ, ਦੂਜੇ ਉਹ ਰੂਹਾਨੀ ਬਾਪਾਂ ਨੂੰ ਵੱਧ ਲੋਕਾਂ ਦੇ ਸੁਣੇ ਨੇ ਸਾਡੇ, ਉਹ ਹੈ ਨੇ। ਕਿਉਂਕਿ ਮੈਂ ਕੋਡੀ ਖੇਡਣਾ ਹੁੰਦਾ ਆਪਣੇ, ਮੇਰੇ ਤੁਸੀਂ ਜਾਣਦੇ ਜਿੰਦੇ ਇੱਕ ਬੰਦਾ ਨਹੀਂ, ਰੂਹ ਕਰੇ ਦਿਲ ਕੀਤਾ ਤਾਂ ਖੇਡੀ, ਦਿਲ ਕੀਤਾ ਤਾਂ ਨਹੀਂ ਖੇਡੀ, ਜਿਹੜਾ ਦਿਲ ਕੀਤਾ ਜਿਹੜੇ ਕੰਮ ਨੂੰ ਉਹ ਕੀਤਾ। ਪਰ ਮੇਰੇ ਉਸਤਾਦ ਨੂੰ ਪਤਾ ਲੱਗ ਜਾਂਦਾ ਸੀ ਹੁਣ ਇਹਦਾ ਦਿਲ ਨਹੀਂ ਕਰਦਾ ਖੇਡਣ ਨੂੰ, ਉਹ ਮੈਨੂੰ ਧੱਕੇ ਨਾਲ ਉਹਨਾਂ ਟ੍ਰੇਨਿੰਗ ਕਰਾ ਕਰਾ ਕੇ ਮੈਨੂੰ ਉਹਨਾਂ ਨੇ ਕਰਾਇਆ। ਮੇਰੇ ਕੋਲ ਕਿਤੇ ਹਾਲਾਤ ਪੈਸੇ ਵੀ ਨਹੀਂ ਸੀ ਹੁੰਦੇ ਪਹਿਲੇ 'ਚ, ਪਰ ਉਹਨਾਂ ਉਦੋਂ ਵੀ ਮੇਰੀ ਬੜੀ ਸਪੋਰਟ ਕੀਤੀ। ਅੱਛਾ, ਇਹ ਦੱਸੋ ਵੀ ਕਬੱਡੀ ਦੇ ਦੌਰਾਨ ਯਾਨੀ ਕਿ ਕਿਹੜੇ ਕਿਹੜੇ ਐਸੇ ਪਲੇਅਰ ਜਿਨ੍ਹਾਂ ਦੇ ਨਾਲ ਤੁਸੀਂ ਖੇਡਦੇ ਰਹੇ ਹੋ ਵੱਡੇ ਪਲੇਅਰਾਂ ਦੇ ਵਿੱਚ? ਮੇਰੇ ਵੱਡੇ ਪਲੇਅਰਾਂ ਦੇ ਵਿੱਚ ਕੋਈ ਕੰਮ ਪਲੇਅਰ ਹੋਣੇ ਜਿਨ੍ਹਾਂ ਨਾਲ ਮੈਂ ਨਹੀਂ ਖੇਡਿਆ, ਜਿਨ੍ਹਾਂ ਦੇ ਵਿੱਚੋਂ ਮੁਸ਼ਰਫ ਉਸਤਾਦ ਮੁਸ਼ਰਫ ਆ ਜਿਨ੍ਹਾਂ ਨਾਲ ਮੈਂ ਨਹੀਂ ਖੇਡਿਆ, ਉਸਤਾਦ ਸਜਾਦ ਗੁੱਜਰ ਏ ਜਿਨ੍ਹਾਂ ਨਾਲ ਨਹੀਂ ਖੇਡਿਆ, ਬਾਕੀ ਮੈਂ ਸਾਰਿਆਂ ਨਾਲ ਖੇਡਿਆ ਹੋਇਆ ਜਿੰਨੇ ਪਲੇਅਰ ਨੇ। ਅੱਛਾ, ਕੋਈ ਯਾਦਗਾਰ ਮੈਚ ਜਿਹਦੇ 'ਚ ਯਾਨੀ ਕਿ ਤੁਸੀਂ ਚੰਗੀ ਪਰਫੋਰਮੈਂਸ ਦਿਖਾਈ ਹੋਵੇ? ਮੇਰਾ ਉਹ ਮੈਚ ਕਿ ਜਿਹਦੇ ਵਿੱਚ ਮੈਂ ਇੱਕ ਇਸ਼ਤਿਹਾਰ ਪੜ੍ਹਿਆ ਇੱਥੇ ਸਾਡੇ ਪਿੰਡ ਤੋਂ, ਮੈਂ ਵਸੀਮ ਕੋ ਬਹਿੰਦਾ ਹੁੰਦਾ ਸਾਂ, ਉਹ ਇੱਕ ਨਾ ਯਕੀਨੀ ਇੱਕ ਬੰਦੇ ਨੂੰ ਉਹ ਲਮਹਾਤ ਹੁੰਦੇ ਨੇ, ਤੁਹਾਡੇ ਮੂੰਹ 'ਚ ਕੋਈ ਗੱਲ ਨਿਕਲੇ ਤਾਂ ਪੂਰੀ ਹੋ ਜਾਏ। ਇਸ਼ਤਿਹਾਰ ਆਇਆ ਅਤੇ ਮੈਂ ਛੋਟਾ ਸਾ, ਦੂਜੇ ਸਾਰੇ ਪਲੇਅਰ ਵੱਡੇ ਸਨ, ਮੈਂ ਦੂਜੀ ਮੈਂ ਜੀ ਅਸਲ ਨਾ ਸੀ ਟੀਮ ਦਾ ਪਲੇਅਰ ਸਾਡੇ ਪਿੰਡ ਦੀ, ਹੁਣ ਸ਼ੁਕਰ ਅਲਹਮਦੁਲਿਲਾ ਮੈਂ ਇਹ 'ਚ ਖੇਡਣਾ। ਹਾਂ, ਉਹ ਐਵੇਂ ਟਾਈਮ ਚੇਂਜ ਹੋਇਆ, ਅਸੀਂ ਨਾ ਇਸ਼ਤਿਹਾਰ ਆਇਆ ਅਤੇ ਮੈਂ ਪੜ੍ਹਿਆ ਉੱਤੇ ਲਿਖਿਆ ਸੀ ਅੱਛੇ ਪਲੇਅਰਾਂ ਕੋ ਖਸੂਸੀ ਨਾਮ ਦਿਆ ਜਾਏਗਾ। ਮੈਂ ਪੜ੍ਹ ਕੇ ਸੁਣਾਇਆ, ਮੈਂ ਕਿਹਾ ਵਸੀਮ ਯਾਰ ਕਿਤੇ ਅੱਲਾ ਸਾਡੀ ਵੀ ਸੁਣ ਲਈ, ਕਿਤੇ ਸਾਨੂੰ ਵੀ ਖਸੂਸੀ ਨਾਮ ਮਿਲੇ। ਉਹ 519 ਦੇ ਵਿੱਚ ਮੈਚ ਹੋਇਆ ਸੀ, ਜਿਹੜੇ ਉਹਨਾਂ ਨੇ ਓਪਨ ਸੱਦੇ ਸੀ, ਓਪਨ ਸੀ ਇੱਥੇ ਦਾ ਜੰਨੂ ਮੁੰਡਾ 301 ਦਾ, ਉਹ ਹੋਰ ਪਲੇਅਰ ਸੀ ਬੜੇ ਜਿਹੜੇ ਸਾਡੇ ਵੱਲੋਂ, ਉਹ ਮੇਰਾ ਐਸਾ ਮੈਚ ਸੀ ਕਿ ਦੁਨੀਆ ਉੱਥੋਂ ਮੈਨੂੰ ਜਾਣਨ ਲੱਗੀ ਸੀ ਕਿ ਕੋਈ ਇੱਥੇ ਪਲੇਅਰ ਜਿਹਨੂੰ ਛੋਟਾ ਦੁੱਲਾ ਕਹਿੰਦੇ ਨੇ। ਉੱਥੇ ਮੈਨੂੰ ਦੋ ਨਾਮ ਮਿਲੇ ਸੀ, ਇੱਕ ਸਾਨੂੰ ਦੂਸਰਾ ਨਾਮ ਮੈਨੂੰ ਮੇਰੀ ਟੀਮ ਨੇ ਦਿੱਤਾ ਸੀ, ਇੱਕ ਮੈਨੂੰ ਖਸੂਸੀ ਨਾਮ ਮਿਲਿਆ ਸੀ, ਉਹ ਮੇਰਾ ਟਾਪ ਦੇ ਉੱਤੇ ਪੈਸੇ ਵੀ ਬੜੇ ਹੋਏ ਸੀ। ਇੱਕ ਮੈਂ ਖੇਡਿਆ ਸੀ ਚਿਸ਼ਤੀਆਂ ਮੈਚ, ਉਹ ਸਾਡੇ ਵੀਰ ਨੇ ਬੜਾ ਮੇਰੇ ਨਾਲ ਪਿਆਰ ਕਰਦੇ ਨੇ, ਉਹ ਮੈਚ ਤਾਂ ਮੈਂ ਪਹਿਲਾ ਮੈਚ ਸੀ ਮੇਰਾ, ਅਤੇ ਮੈਚਾਂ ਦੇ ਵਿੱਚ ਜਿਵੇਂ 4,000-5,000 ਮਿਲਦਾ ਹੁੰਦਾ ਸੀ, ਉਹ ਮੈਂ ਮੈਚ ਖੇਡ ਕੇ ਆਇਆ ਤਾਂ ਮੇਰੇ ਕੋਲ 30,000 ਰੁਪਈਆ ਸੀ। ਇੱਕ ਉਹ ਮੇਰਾ ਬੜਾ ਯਾਦਗਾਰ ਮੈਚ ਸੀ ਕਿ ਮੈਂ ਛੋਟੀ ਉਮਰ ਦੇ ਵਿੱਚ ਇੰਨੇ ਪੈਸੇ ਕੱਢੇ ਸੀ। ਅੱਛਾ, ਕਬੱਡੀ ਦੇ ਵਿੱਚ ਕਿਹਨੂੰ ਫਾਲੋ ਕਰਦੇ ਹੋ, ਕਿਹਦੀ ਕਾਪੀ ਕਰਦੇ ਹੋ? ਮੈਂ ਜੀ ਕਬੱਡੀ ਦੇ ਵਿੱਚ ਮੈਨੂੰ ਜਿਹੜੇ ਜਾਣਦੇ ਨੇ ਸਾਰੇ, ਇਹ ਗੱਲ ਨਹੀਂ ਕਿ ਮੈਂ ਆਪਣੇ ਕੋਲ ਅੱਜ ਕਹਿਦਾ ਕੋਈ, ਉਹ ਜਾਣਦੇ ਨੇ, ਉਹ ਮੈਨੂੰ ਕਹਿੰਦੇ ਨੇ ਅਕਸਰ ਕਿ ਇਹਦੀ ਸਾਰੀ ਗੇਮ, ਇੰਡੀਆ ਦਾ ਦੁੱਲਾ ਤੁਸੀਂ ਵੇਖਿਆ ਬੱਗੇ ਪਿੰਡ ਵਾਲਾ, ਉਹਨੂੰ ਮੇਰੇ ਬੜਾ ਹੁੰਦਾ। ਹਾਂਜੀ, ਉਹਨੂੰ ਮੈਂ ਕਾਪੀ ਨਹੀਂ ਸੀ ਕਰਦਾ, ਮੇਰੀ ਗੇਮ ਉੱਦਾਂ ਦੀ ਸੀ, ਅਤੇ 2000 ਸਾਡੇ ਕੋਲ TV ਵੀ ਨਾਰਮਲ ਸੀ, ਐਂਟੀਨਾ ਲੱਗਾ ਸੀ ਉਦੋਂ, ਅਤੇ ਮੈਨੂੰ ਆ ਕੇ ਨਾ ਗਰਾਊਂਡ ਦੇ ਵਿੱਚ ਉਹ ਸਾਡੇ ਪਿੰਡ ਦਾ ਮੁੰਡਾ ਕਹਿੰਦਾ ਉਹ ਤੇਰੇ ਵਰਗਾ ਮੁੰਡਾ ਖੇਡਦਾ ਇੱਕ ਉੱਥੇ ਦੁੱਲਾ, ਮੈਂ ਆਪਣੇ ਅੱਬੂ ਨੂੰ ਆ ਕੇ ਜ਼ਿੱਦ ਪਾਈ ਕਿ TV ਕਿਸੇ ਤਰੀਕੇ ਚਲਾਓ, ਮੈਂ ਉਹ ਮੁੰਡਾ ਵੇਖਣਾ। ਹਾਂਜੀ, ਉਹ ਮੈਂ ਦੇਖਿਆ, ਉਹ ਫਿਰ ਮੈਂ ਉਹਨੂੰ ਫਿਰ ਆਸਤਾ ਆਸਤਾ ਕਾਪੀ ਵੀ ਕਰਨ ਲੱਗ ਪਿਆ ਕਿ ਥੋੜ੍ਹੀ ਬਹੁਤ ਸਿੱਖਣ ਵਾਸਤੇ। ਬਸ ਦੁੱਲੇ ਦੇ ਕਿਹੜੇ ਯਾਨੀ ਕਿ ਸਟਾਈਲ ਕਿ ਜੇ ਤੁਹਾਨੂੰ ਚੰਗੇ ਲੱਗਦੇ? ਦੁੱਲੇ ਦੇ ਮੈਂ ਸਾਰੇ ਸਟਾਈਲ ਮਾਰਨਾ ਜਿੰਨੇ ਵੀ ਨੇ ਜਿਹੜੇ ਮੇਰੇ ਮੁਕੰਮਲ ਉਹਨੂੰ ਕਰਨ ਲੱਗ ਗਏ ਹੋ? ਹੁਣ ਫੁੱਲ ਉਹ ਹੀ A to Z। ਸਹੀ, ਹਾਂਜੀ। ਅੱਛਾ, ਇਸ ਟਾਈਮ ਆਪਣੀ ਜਿਹੜੀ ਨੌਜਵਾਨ ਨਸਲ ਆ, ਮੈਂ ਦੇਖਿਆ ਕਿ ਵਾਲਦੈਨ ਬਹੁਤ ਜ਼ਿਆਦਾ ਉਹਨਾਂ ਨੂੰ ਮਜਬੂਰ ਕਰਦੀ ਕਿ ਤੁਸੀਂ ਪੜ੍ਹੋ, ਪੜ੍ਹਾਈ ਬਹੁਤ ਅੱਛੀ ਚੀਜ਼ ਆ, ਇਨਸਾਨ ਨੂੰ ਸੈਂਸ ਆ ਜਾਂਦਾ, ਲੇਕਿਨ ਹੁਣ ਜਿਹੜਾ ਸਾਡੇ ਵਾਲਦੈਨ ਆ ਉਹ ਇਹੀ ਸਵੇਰ ਤੋਂ ਬੱਚੇ ਨੂੰ ਪੜ੍ਹਾਉਂਦੇ ਕਿ ਨੌਕਰੀ 'ਤੇ ਲੱਗ ਜਾਵੇ, ਅਤੇ ਲੇਕਿਨ ਉਹ ਬੱਚੇ ਨੂੰ ਯਾਨੀ ਕਿ ਇੰਨਾ ਉਹਦੇ 'ਤੇ ਵਰਡਨ ਪਾ ਦਿੱਤਾ ਜਾਂਦਾ ਕਿ ਉਹ 8ਵੀਂ ਦੇ 'ਚ ਭੱਜ ਜਾਂਦਾ। 8ਵੀਂ 'ਚੋਂ ਭੱਜਦਾ ਜਾ ਕੇ ਟਰੈਕਟਰਾਂ ਦੀ ਦੁਕਾਨ 'ਤੇ ਲੱਗ ਜਾਂਦਾ, ਕਦੀ ਮੋਟਰਾਂ ਦੀ ਦੁਕਾਨ 'ਤੇ ਲੱਗ ਜਾਂਦਾ, ਕਦੀ ਕੀ ਲੱਗ ਜਾਂਦਾ, ਕਦੀ ਫੈਕਟਰੀਆਂ ਦੇ 'ਚ ਲੱਗ ਜਾਂਦਾ। ਯਾਨੀ ਕਿ ਪਾਕਿਸਤਾਨ ਦਾ ਮੁਸਤਕਬਿਲ ਉਹ ਨਹੀਂ, ਪਾਕਿਸਤਾਨ ਦਾ ਮੁਸਤਕਬਿਲ ਅਗਰ ਹਕੀਕਤ ਦੇਖਿਆ ਜਾਵੇ ਤੁਸੀਂ ਹੋ, ਤੁਸੀਂ ਕਿਉਂਕਿ ਇੱਕ ਗੇਮ ਨੂੰ ਸਪੋਰਟ ਵੀ ਕਰ ਰਹੇ ਹੋ, ਗੇਮ ਖੇਡ ਵੀ, ਉਹਨੂੰ ਜ਼ਿੰਦਾ ਵੀ ਤੁਸੀਂ ਰੱਖਿਆ ਆ, ਉਹਨਾਂ ਬੱਚਿਆਂ ਵਾਸਤੇ ਕੀ ਪੈਗਾਮ ਦਿਓਗੇ, ਉਹਨੇ ਵਾਲਦੈਨ ਵਾਸਤੇ
जी देखो बच्चा जो तो पैदा होंगे हर वालदे पता होंगे थोड़ा जो उत्ते होंगे वो समझ आ जाती कि कि बेहतर है उन्होंने वो बेहतर रखना चाहिए। अगर देखो तुम तलीम करता तो पता है कि वो ए ग्रेड पोजिशन आ रही कल कुछ बन जाएगा। अज ना तो मैं हकीकत गल दसा जो असं सफ़र करने या बाहर शहर आने जा भी आते जाते हो तुम अक्सर पढ़े लिखे जड़े नौजवान है ना पढ़े लिखे वो तुम बेकार देखोगे। अद्धे तुम वेखोगे बेचारे हूँ 16 पढ़िया बंद तुम सब्जी लाई रेहड़ी चंगा लगेगा वो अपनी तलीम नू अपनी जिंदगी नू बेकार समझेगा कि मैं 16 पढ़िया कोर्स किए इन्ना कुछ किया कुछ भी नहीं अगर वो कितने लगा होया कि मार्ट 12,000 रुपया सैलरी लै रहा 14 पढ़िया तो पिज़्ज़ा खाने या कोई शह लैन जो जो वेटर हो 10-10, 12-12 तनखा होगी सिर्फ। शुक्र अलहमदुल्ला मेरी इस टाइम 31,000 रुपया सैलरी है तो मेरा चौथा साल है सरकारी मैं घर इन्ना बस एक मेहनत करो अपने जिद बेहतर उन्होंने वो बेहतर करो भाएं असं 8 पढ़े हाँ वेखो अज उन्हू बंदा नहीं भुलता हूँ मैनू देखो 8 पढ़िया नहीं मैं दे रही मैं मेरी मेहनत जी महीने का 30,000 रुपया दे रहे। हाँ जी लोग जानते हैं मेरे 100 काम ने जोड़े आले दुआले मैं नहीं जाना पैदा फोन तो दसीदा लोग जानने वाले साढ़े हो जाते हैं घर के हालात ये तो बेहतर है कि तुम अपनी मेहनत करो जिस तुम बेहतर वो काम करो। अगर वालदे ने पता लग जाता कि साडा बेटा ये प्लेयर है चंगा गेम उसकी सपोर्ट करो बिल्कुल सपोर्ट करो कि वह खुश होएगा खेडनी तो उन्हें आया चलो कल को कमाएगा तो मुस्तकबिल सैट हो जाएगा बच्चे बाबा मोबाइलों तो दूर रहो आप सब नो ज़्यादा खराब करते बंदे मोबाइल अपने 2-3 टाइम अपने ट्रेनिंग का जो टाइम है वह इंज कर लो कि वह करना ही करना दोपहर का जो सौन का टाइम अपना पक्का कर लो जो तुम बेहतर दिखोगे तुम अपनी सेहत बेहतर कर लो तुम दिखना सोहने हो जाओगे तुम सोहने दिखोगे तो कशिश आएगी तुहाड़ी बीमारियां तो दूर हो गए पैसे तो हाँ जी हर चीज़ तुहाड़े घर के हालात भी उदा ही बेहतर हो जो तुम सेहतमंद हो तो लंबी जिंदगी बच्चे भी सुधार लोगे हूँ अजकल तुम वेख लो नशा लोग करते हैं पेंदियाँ जाके डेड हो जाते हैं बच्चे अजे छोटे छोटे होंगे ने वो उन्होंने सांभ लग पेंदे बस जिंदगी खत्म हो जाती जी इन्हें बहुत शुक्रिया भाई टाइम देने का। दोस्तों साडा वीर छोटा शम्मा मौजूद सीगा जिहड़ा कि अपनी जिंदगी दे बारे अपनी जिंदगी जिहड़े कुछ हालात सीगे किस तरह कबड्डी दे विच आए कबड्डी दे विच आ के ते इहनां नूं किहड़ियां किहड़ियां मुश्किलां दा सामना करना पिया अपनी अपने बारे जरा थोड़े अपने ख्यालात दा इजहार कर रहे सीगे। इंशाल्लाह कोशिश हुंदी है साडी कि असीं जिहड़े साडे दोस्त आ असीं इहनां नूं ज़्यादा तो ज़्यादा प्रमोट करिए ताकि जिहड़ी साडी कबड्डी दी आ इह जिंदा रहे और इहनूं ज़्यादा तो ज़्यादा जिहड़े साडे नौजवान आ उह इस दे अंदर आण और इहनूं अपनाण। इंशाल्लाह एक नए प्रोग्राम के नाल तुहाडे नाल मिलांगे दोबारा उदों तक सानूं दिओ इजाज़त अल्लाह।